Vaheguru Ji Ka Khalsa, Vaheguru Ji Ki Fateh Ji. Today in this special show, Women Out There, joining me is Poonam Kaur, who is the Managing Director of FDS Director Services. Poonam, how do you feel today? This is your second time at Sikh Channel. Thank you so much, Gurpreet, for inviting me along. It's such a pleasure and delightful honour to be here again and be part of this community. I know. Let me tell the viewers, Poonam ਇੱਥੇ ਸਾਡੇ ਨਾਲ ਪਹਿਲਾਂ ਵੀ ਆ ਚੁੱਕੇ ਨੇ CEO Talks ਦੇ ਵਿੱਚ guest ਰਹਿ ਚੁੱਕੇ ਨੇ Poonam. And Poonam, although we know your story, you have been here, told us about your professional story. Tell our viewers once again, you've been the finalist of the Directors Award, the Best Director of the Year Awards as well. So tell us all about that once again, very shortly. So yes, this year I've been nominated and shortlisted for the IOD Director of the Year Awards in the small and medium-sized category. I've also been shortlisted for the Forward Ladies Awards, right. Which I am going to on the 20th of September up in Newcastle. Nice. So again, it's great to be rewarded in such a manner. Of course, definitely. Everybody likes to be rewarded for the hard work they have put in. So, ਦੱਸੋ ਸਾਨੂੰ ਕਿ ਤੁਹਾਡੀ ਜਿਹੜਾ ਪਹਿਲਾਂ ਦੀ journey, before you began this professional journey, before you were who you are today, how were those days? How was that phase of life? ਜਦੋਂ ਤੁਸੀਂ ਨਿੱਕੇ ਸੀਗੇ, where were you born? So, I'm born and bred Yorkshire. ਮੇਰਾ ਜਨਮ ਹਡਰਸਫੀਲਡ ਦੇ ਵਿੱਚ ਹੋਇਆ ਸੀਗਾ। ਪਰ ਛੋਟੇ ਹੁੰਦਿਆਂ ਨੂੰ ਹੈ ਨਾ ਅਸੀਂ ਇੱਕ ਟਾਊਨ 'ਚ ਮੂਵ ਹੋ ਗਏ ਸੀਗੇ ਪੌਂਟੀਫਰੈਕਟ। ਓਕੇ ਜੀ। ਤਾਂ ਉੱਥੇ ਆਪਣੇ ਲੋਕ ਹੈ ਹੀ ਨਹੀਂ ਜਿੱਦਾਂ ਉੱਥੇ ਗੋਰਿਆਂ ਦਾ ਟਾਊਨ ਆ ਤਾਂ ਉੱਥੇ ਮਮ ਡੈਡ ਨੇ ਬਿਜ਼ਨਸ ਲਿਆ ਸੀਗਾ ਸ਼ਾਪ ਲਈ ਸੀਗੀ ਜਿੱਦਾਂ ਆਪਣੇ ਲੋਕ ਕਰਦੇ ਆ ਹਨਾ ਤਾਂ ਬਸ ਉੱਥੇ ਹੀ ਜਿੱਦਾਂ ਮੈਂ 2 ਸਾਲਾਂ ਦੀ ਸੀਗੀ ਜਦੋਂ ਦੇ ਉੱਥੇ ਆ ਤਾਂ ਉੱਥੇ ਹੀ ਮੇਰਾ ਜਿੱਦਾਂ ਗਰੋ ਅਪ ਹੋਇਆ ਹੁਣ ਵੀ ਮੈਂ ਉੱਥੇ ਹੀ ਰਹਿੰਦੀ ਆ ਇਨ ਦ ਸੇਮ ਟਾਊਨ couple of miles away from mum ਹਨਾ ਮੇਰੀ ਫੈਮਿਲੀ ਉੱਥੇ ਹੀ ਆ ਤਾਂ ਅਸੀਂ ਹੈਗੇ ਹੀ ਇੱਕ ਟਾਈਟ ਨਿਟ ਫੈਮਿਲੀ ਹੈਗੇ ਆ Okay, that's great ਕਿ ਤੁਸੀਂ ਜਿੱਥੇ ਆਪਣੇ ਜਰਨੀ ਸਟਾਰਟ ਕੀਤੀ ਅੱਜ ਤੁਸੀਂ ਉਸੇ ਸ਼ਹਿਰ ਦੇ ਵਿੱਚ ਆਪਣੇ ਸਕਸੈਸਫੁਲ ਈਅਰਸ ਵੀ ਐਕਸਪੀਰੀਅੰਸ ਕਰ ਰਹੇ ਹੈਗੇ ਆ ਐਂਡ ਆਈ ਨੋ ਦੈਟ ਤੁਸੀਂ ਸਾਨੂੰ CEO Talks ਦੇ ਵਿੱਚ ਵੀ ਦੱਸਿਆ ਸੀਗਾ ਕਿੱਦਾਂ ਤੁਸੀਂ ਪ੍ਰੋਫੈਸ਼ਨਲ ਜਰਨੀ ਦੇ ਨਾਲ to raise 4 children, it's not an easy task. ਤੁਸੀਂ ਇਹਦੇ ਬਾਰੇ ਦੱਸੋ, how has it been a journey being a working mom? ਪਤਾ ਕੀ ਆ ਕੁਛ ਨਹੀਂ ਲਾਈਫ ਦੇ ਵਿੱਚ ਸੌਖਾ ਮਿਲਦਾ ਬਿਲਕੁਲ ਹਾਰਡ ਵਰਕ ਜ਼ਰੂਰ ਕਰਨਾ ਪੈਂਦਾ ਆ ਮਿਹਨਤ ਦੇ ਨਾਲ ਹੀ ਆ ਫਲ ਮਿਲਦਾ ਤਾਂ ਇਹ ਵੀ ਜਰਨੀ ਇੱਦਾਂ ਦੀ ਸੀਗੀ ਜਦੋਂ ਅਸੀਂ ਛੋਟੇ ਸੀਗੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਮਮ ਡੈਡ ਨੇ ਸ਼ਾਪ ਲਈ ਸੀਗੀ ਪਰ ਜਦੋਂ ਮੈਂ 9 ਸਾਲਾਂ ਦੀ ਸੀਗੀ ਉਦੋਂ ਹੀ ਮੇਰੇ ਫਾਦਰ ਜਿੱਦਾਂ ਗੁਜ਼ਰ ਗਏ ਤਾਂ ਬਹੁਤ ਡਿਫਿਕਲਟ ਟਾਈਮ ਸੀਗਾ ਗੁਰਪ੍ਰੀਤ ਈਜ਼ੀ ਕੁਛ ਵੀ ਨਹੀਂ ਸੀਗਾ ਮਮ ਯੰਗ ਸੀਗੀ ਮੇਰੀ ਏਜ ਦੀ ਸੀਗੀ 36 years old ਹੈ ਨਾ ਤਾਂ ਉਹਦੇ ਕੋਲ ਵੀ 3 children ਸੀਗੇ ਅੱਛਾ ਮੇਰੇ ਬੀਬੀ ਪਾਪਾ ਵੀ ਸੀਗੇ ਤਾਂ ਉਹ ਵੀ ਜਿੱਦਾਂ ਠੀਕ ਨਹੀਂ ਰਹਿੰਦੇ ਸੀਗੇ ਤਾਂ ਫਿਰ ਛੋਟੇ ਨਿਆਣਿਆਂ ਨਾਲ ਬਿਜ਼ਨਸ ਸਾਂਭਣਾ ਤਾਂ ਆਪਣੇ ਬਜ਼ੁਰਗਾਂ ਨੂੰ ਵੀ ਸਾਂਭਣਾ ਬਹੁਤ ਹਾਰਡ ਟਾਈਮ ਸੀਗਾ ਪਰ ਉਹ ਟਾਈਮ ਜਿਹੜਾ ਸੀਗਾ ਨਾ ਪਤਾ ਕੀ ਆ ਗੁਰਪ੍ਰੀਤ ਉਹਦੇ ਨਾਲ ਹੀ ਸਾਨੂੰ ਜਿੱਦਾਂ ਲਾਲਾ ਸਟਰੈਂਥ ਮਿਲੀ ਉਹਦੇ ਨਾਲ ਅਸੀਂ ਜਿੱਦਾਂ ਗਾਂ ਵੱਧ ਸਕੇ ਤਾਂ ਉਹੀ ਲਾਲਾ ਸਿਆਣਿਆਂ ਦੀਆਂ ਮੱਤਾਂ ਦਿੱਤੀਆਂ ਕੰਮ ਉਹਦੀਆਂ ਹਨਾ ਤਾਂ ਉਸ ਕਰਕੇ ਅਸੀਂ ਪਹੁੰਚੇ ਜਿੱਥੇ ਅਸੀਂ ਅੱਜ ਹੈਗੇ ਆ ਤਾਂ ਇਹੀ ਕਿਹਾ ਗਿਆ ਆ ਕਿ ਹਨਾ ਚੰਗਾ ਕਰੋ ਮਾੜਾ ਨਾ ਕਿਸੇ ਦਾ ਸੋਚੋ ਮਿਹਨਤ ਕਰੋ ਤਾਂ ਫਲ ਜ਼ਰੂਰ ਮਿਲੂਗਾ ਭਾਵੇਂ ਟਾਈਮ ਨਾ ਮਿਲੂਗਾ ਕਈ ਵਾਰੀ ਇੱਦਾਂ ਲੱਗਦਾ ਕਿ ਨਹੀਂ ਪਤਾ ਨਹੀਂ ਸਾਡੇ ਸਾਈਡ ਤੇ ਨਹੀਂ ਰੱਬ ਸਾਡੇ ਬਾਰੇ ਨਹੀਂ ਸੋਚਦਾ ਹਨਾ ਕਿ ਅਸੀਂ ਕਿਹਦੀ ਗਲਤ ਨਹੀਂ ਕਰਦਾ ਪਰ ਸਾਡਾ ਡੈਡੀ ਚਲੇ ਗਏ ਹਨਾ ਪਰ ਉਹ ਫੇਰ ਵੀ ਸਾਡੇ ਨਾਲ ਹੀ ਆ ਅੱਜ ਤੱਕ ਵੀ ਹਮੇਸ਼ਾ ਹਨਾ ਉਹੀ ਸਾਨੂੰ ਗਾਈਡ ਕਰਦੇ ਆ ਉਹੀ ਸਾਨੂੰ ਦੱਸਦੇ ਆ ਕਿਹੜੇ ਰੂਟਸ ਨੂੰ ਟੇਕ ਕਰੀਏ ਹੈ ਨਾ ਜੇ ਕਈ ਵਾਰੀ ਬੰਦੇ ਨੂੰ ਵਹਿਮ ਹੋ ਜਾਂਦਾ ਕਿ ਕਿੱਧਰ ਨੂੰ ਜਾਵਾਂ ਬੰਦਾ ਮਨ ਨਾਲ ਹੀ ਸੋਚ ਲਵੇ ਹੈ ਨਾ 10 ਮਿੰਟ ਰਾਹ ਮਿਲ ਜਾਂਦਾ ਬਿਲਕੁਲ ਜੀ ਸੋ ਤੁਹਾਨੂੰ ਲੱਗਦਾ ਕਿ ਇੱਕ ਵੂਮਨ ਦਾ ਦੂਸਰੇ ਵੂਮਨ ਨੂੰ ਇਨਸਪਾਇਰ ਕਰਨਾ ਇਨ ਯੋਰ ਲਾਈਫ ਤੁਹਾਡੇ ਕੋਲ ਤੁਹਾਡੇ ਮਦਰ ਸੀਗੇ ਹੈ ਨਾ ਪ੍ਰੋਬਬਲੀ ਇਫ ਤੁਹਾਡੀ ਕੋਈ ਸਿਸਟਰ ਹੋਣ ਤਾਂ ਇੱਦਾਂ ਇੱਕ ਔਰਤ ਨੂੰ
ਹਾਰਡ ਵਰਕ ਕਰਦਿਆਂ ਸਕਸੈਸਫੁਲ ਹੁੰਦਿਆਂ ਦੇਖ ਕੇ ਦੂਸਰੀ ਜਿਹੜੇ ਲੇਡੀਜ਼ ਹੁੰਦੀਆਂ ਨੇ ਉਹਨਾਂ ਨੂੰ ਵੀ ਬਹੁਤ ਹੌਸਲਾ ਮਿਲਦਾ ਹੈ, ਸਪੈਸ਼ਲੀ ਜੇ ਉਹ ਤੁਹਾਡੇ ਤੋਂ ਇੰਨਾ ਕਲੋਜ਼ਲੀ ਕਨੈਕਟਡ ਹੋਣ ਲਾਈਕ ਅ ਮਦਰ, ਤੇ ਤੁਹਾਨੂੰ ਉਹਨਾਂ ਤੋਂ ਕੀ ਇਨਸਪੀਰੇਸ਼ਨ ਡਿਰਾਈਵ ਤੁਸੀਂ ਕਰਦੇ ਆ? ਜਿੰਨੀ ਸਟਰੋਂਗ ਮੇਰੀ ਮਮ ਹੈ ਨਾ, ਮਮ ਹੈ ਨਾ ਸਾਰਿਆਂ ਦਾ ਬਹੁਤ ਕਰਦੀ ਆ, ਸਾਡਾ ਬਹੁਤ ਕੀਤਾ, ਸਾਡੇ ਨਿਆਣਿਆਂ ਦਾ ਬਹੁਤ ਕਰਦੀ ਆ। ਜੇ ਮੈਂ ਅੱਜ ਇਸ ਮੁਕਾਮ ਤੇ ਪਹੁੰਚੀ ਹਾਂ ਜਿੱਥੇ ਮੈਂ ਹਾਂ ਸਕਸੈਸਫੁਲ ਕੰਮ ਵੱਲ ਵੀ ਹੋਈ ਹਾਂ, ਉਹ ਮਮ ਦਾ ਹੱਥ ਬਹੁਤ ਆ ਵਿੱਚ। ਮੈਨੂੰ ਫਿਕਰ ਨਹੀਂ ਕਰਨਾ ਪੈਂਦਾ ਆਪਦੇ ਨਿਆਣਿਆਂ ਦਾ, ਮਮ ਹੈਗੀ ਆ, ਮਮ ਸਾਂਭਦੀ ਆ, ਰੱਖਦੀ ਆ, ਹੈ ਨਾ। ਤਾਂ ਬਾਕੀ ਮੇਰੇ ਹਸਬੈਂਡ ਆ, ਉਹਨਾਂ ਦਾ ਵੀ ਸਪੋਰਟ ਹੈ ਨਾ। I cannot tell you enough how much he supports us through this journey, ਹੈ ਨਾ। ਇਹ ਹੁੰਦਾ ਹੈ ਕਿ ਇੱਕ ਦੂਜੇ ਨਾਲ ਟੀਮ ਵਰਕ ਕਰਕੇ ਹੈਲਪ ਕਰਨਾ, ਤਾਂ ਫੇਰ ਹੀ ਬੰਦਾ ਗਾਂਹ ਵੱਧ ਸਕਦਾ। ਕੱਲਾ ਬੰਦਾ ਕਿਤੇ ਨਹੀਂ ਜਾ ਸਕਦਾ ਜੇ ਬੰਦਾ ਸੋਚੇ। ਉਹ ਸਪੋਰਟ ਨੈਟਵਰਕ ਜ਼ਰੂਰੀ ਆ, ਬਿਲਕੁਲ, ਹੈ ਨਾ। ਤਾਂ ਇਸ ਕਰਕੇ ਮੇਰੀ ਮਮ ਕਰਕੇ, ਮੇਰੇ ਹਸਬੈਂਡ ਕਰਕੇ ਉਹ ਓਪਰਚੁਨਿਟੀਜ਼ ਮੈਨੂੰ ਮਿਲੀਆਂ ਆ, ਐਂਡ ਆਈਵ ਬੀਨ ਏਬਲ ਟੂ ਫੁਲਫਿਲ them। ਦੈਟਸ ਗ੍ਰੇਟ। ਤੇ ਜਦੋਂ ਤੁਸੀਂ ਇੱਦਾਂ ਸਾਨੂੰ ਆਪਣੇ ਜਰਨੀ ਬਾਰੇ ਦੱਸਦੇ ਹੈਗੇ ਆ ਕਿ ਤੁਹਾਡੇ ਇੰਨੀ ਯੰਗ ਏਜ ਦੇ ਵਿੱਚ ਤੁਹਾਡੇ ਜਿਹੜੇ ਡੈਡੀ ਹੈ ਉਹ ਚਲੇ ਗਏ, ਮਮ ਨੇ ਸਾਰਾ ਸੰਭਿਆ, ਹਾਊ ਇੰਪੋਰਟੈਂਟ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਵਿਊ ਦੇ ਵਿੱਚ ਇਟ ਇਜ਼ ਦੈਟ ਟੂ ਟੇਕ ਐਨ ਇਨੀਸ਼ੀਏਟਿਵ yourself, you know, to take that plunge and just go for it, no matter ਕਿ ਪ੍ਰੋਫੈਸ਼ਨਲ ਜਰਨੀ ਹੋਏ ਜਾਂ ਪਰਸਨਲ ਗੋਲਸ ਹੋਣ, ਕਿ ਆਪ ਅਸੀਂ ਕੁਝ ਕਰਨਾ ਆ, ਕੁਝ ਬਣਨਾ ਆ, ਹਾਊ ਇੰਪੋਰਟੈਂਟ ਇਟ ਇਜ਼ ਟੂ ਟੇਕ ਦੈਟ ਇਨੀਸ਼ੀਏਟਿਵ, ਯੂ ਥਿੰਕ? ਪਤਾ ਕੀ ਆ, ਜਦੋਂ ਹੈ ਨਾ ਬੰਦਾ ਕੁਝ ਸੋਚਦਾ ਕਰਨ ਨੂੰ, there's going to be many things that you're going to think, oh ਨਹੀਂ ਹੁਣ ਨਾ ਕਰੀਏ, ਜੇ ਆ ਚੀਜ਼ ਆ ਇਹਨੂੰ ਕਿੱਦਾਂ ਅਸੀਂ ਹੈਂਡਲ ਕਰਾਂਗੇ। ਬੰਦਾ ਜੇ ਹੈ ਨਾ ਪਹਿਲੋਂ ਹੀ ਨੈਗੇਟਿਵਲੀ ਸੋਚੀ ਜਾਵੇ, ਫਿਰ ਬੰਦੇ ਨੇ ਉਸ ਮੁਕਾਮ ਤੇ ਪਹੁੰਚਣਾ ਨਹੀਂ, ਹੈ ਨਾ। ਸੋ ਇਟਸ you've got to take it from a positive view, and you've got to be positive about what you want to do, of course, yeah, and hard work ਤੋਂ ਬਿਨਾ ਕੁਛ ਨਹੀਂ possible, ਹੈ ਨਾ। ਹਾਂ ਥੋੜਾ ਜਿਹਾ ਲੱਕ ਵੀ ਕੰਮ ਆ ਜਾਂਦਾ ਆ, that's true, but really ਹੈ ਨਾ, if you want something, obstacle ਆਉਣੇ ਆ, but you'll overcome them, ਹੈ ਨਾ। You've got to be able to manage them as you go through your process. ਹਾਂਜੀ। So what was your mantra of life during those years? What was that one thing you used to live by ਕਿ ਤੁਸੀਂ ਉਹ ਚੀਜ਼ ਆਪਣੇ ਆਪ ਨੂੰ ਬਾਰ-ਬਾਰ ਉਸ ਥਾਟ ਨੂੰ ਆਪਣੇ ਆਪ ਨੂੰ ਰਿਮਾਈਂਡ ਕਰਾਉਂਦੇ ਸੀ, apart from, you know, I have to be positive? What was that one thing which kept you working hard on it, which makes you go even today? Ambition ਹੁੰਦਾ ਆ ਬੰਦੇ ਦਾ, ਹੈ ਨਾ। It's the ambition. ਮੇਰਾ ਪਹਿਲਾ ਗੋਲ ਇਹ ਨਹੀਂ ਸੀਗਾ ਕਿ ਮੈਂ MD ਬਣਨਾ ਆ। ਹਾਂਜੀ। ਹੌਲੀ ਹੌਲੀ ਉਹ ਸਟੈਪਸ ਵੱਧਦੇ ਆ, ਹੌਲੀ ਹੌਲੀ ਉਹ ਅਚੀਵਮੈਂਟਸ ਵੱਧਦੇ ਆ। your goal posts change as you develop, ਹੈ ਨਾ। ਹਾਂਜੀ। ਤਾਂ ਇਹੀ ਗੱਲ ਹੁੰਦੀ ਆ, ਜੇ ਬੰਦੇ ਨੂੰ ਲੱਗਦਾ ਨਾ, ਜਦੋਂ ਮੈਂ ਕਾਲਜ ਸੀਗੀ, ਮੇਰਾ ਵਿਆਹ ਵੀ ਛੋਟੇ ਦਾ ਹੋ ਗਿਆ ਸੀਗਾ, ਮੈਂ 18 ਸਾਲਾਂ ਦੀ ਸੀਗੀ, 18 ਸਾਲਾਂ ਦੀ ਸੀ ਸਾਰਾ ਹੀ। ਤਾਂ ਐਂਡ ਮੈਂ ਯੂਨੀਵਰਸਿਟੀ, ਸਾਡੀ ਫੈਮਿਲੀ 'ਚ ਮੇਰਾ ਡੈਡੀ ਗਿਆ ਸੀਗਾ, ਉਹਨੇ ਹੀ ਡਿਗਰੀ ਕੀਤੀ ਸੀਗੀ। ਮੇਰੇ ਦੋਨੇ ਭਰਾ ਕਰਕੇ ਸਾਡੇ ਕੋਲ ਫੈਮਿਲੀ ਬਿਜ਼ਨਸ ਸੀਗੇ, ਸ਼ੋਪਾਂ 'ਚ ਵਿੱਚ ਪੈ ਗਏ। ਤਾਂ ਮੈਨੂੰ ਸੀਗਾ, ਮਮ ਕਹਿੰਦੀ ਕਿੱਦਾਂ, ਹੈ ਨਾ, ਤੂੰ ਕੀ ਕਰਨਾ, ਸਟੱਡੀ ਕੀ ਕਰਨੀ ਆ। ਤਾਂ ਜਦੋਂ ਮੈਂ ਕਾਲਜ ਗਈ, ਮੈਨੂੰ ਇੱਦਾਂ ਪਤਾ ਲੱਗਿਆ ਕਰਕੇ ਟੈਲ ਤੇ ਕੰਮ ਕਰਤਾ ਸੀਗਾ ਛੋਟੇ ਹੁੰਦਿਆਂ, ਨੰਬਰਸ ਨਾਲ ਅਸੀਂ ਗੜ ਸੀਗੇ। ਮੈਂ ਕਿਹਾ ਮਮ, ਜੇ ਤਾਂ ਮੈਂ ਬੈਂਕ 'ਚ ਕੰਮ ਕਰਾਂ, ਜੇ ਕੋਈ ਅਕਾਊਂਟੈਂਟ। ਜੋ ਮੈਂ ਕਾਲਜ ਗਈ ਮੈਨੂੰ ਪਤਾ ਲੱਗਿਆ ਕਿ ਐਕਚੁਅਲੀ ਜੇ ਤੁਸੀਂ ਅਕਾਊਂਟੈਂਟ ਬਣਨਾ, the best route for that is actually not go to university, is to get an apprenticeship. Okay. And that's what I did. So ਉਸ ਨਾਲ ਮੈਂ ਅਕਾਊਂਟੈਂਸੀ ਆਪਦੀ ਸ਼ੁਰੂ ਕੀਤੀ। ਹਾਂਜੀ। And whilst I was working, I was studying, and I got my professional exams and passed them. ਤਾਂ ਫਿਰ ਉਹਦੇ ਨਾਲ ਮੈਨੂੰ opportunity ਮਿਲੀ ਕਿ ਮੈਂ ਡਿਗਰੀ ਵੀ ਕਰ ਲਵਾਂ। ਹਾਂਜੀ। So I did that, home study. ਹਾਂਜੀ। ਨਾਲੋਂ ਨਾਲ ਨਿਆਣੇ ਵੀ ਹੋ ਗਏ, ਨਾਲੋਂ ਨਾਲ ਫੈਮਿਲੀ ਵੱਧ ਗਈ। ਪਰ you know, ਪਤਾ ਕੀ ਆ, ਮੈਨੂੰ ਲੱਗਦਾ ਕਰਕੇ ਅਸੀਂ ਛੋਟੇ ਹੁੰਦੇ ਹੈ ਨਾ, ਕੁਛ ਸੌਖਾ ਨਹੀਂ ਮਿਲਿਆ। ਤਾਂ ਹੁਣ ਵੀ ਜਿੱਦਾਂ ਜੇ ਕੋਈ ਚੈਲੰਜ ਨਾ ਹੋਵੇ, ਹੈ ਨਾ, ਤਾਂ ਜਿੱਦਾਂ ਸਕੂਨ ਜਿਹਾ ਨਹੀਂ ਮਿਲਦਾ। So obviously you've just got to keep pushing those boundaries, and you've got to keep yourself busy. Exactly, and walk that extra mile, obviously. So ਅੱਜ ਦੀ ਡੇਟ ਦੇ ਵਿੱਚ, today, what does, you know, quote unquote success means to you? Apart from, you know, of course, your professional journey, but at the side also raising 4 children. The success ਜਿਹੜਾ term ਆ,
what does it mean to you today ਜਦੋਂ ਤੁਸੀਂ ਆ ਸਾਰੀ ਜਰਨੀ ਕਰਕੇ ਆਪਣੇ ਆਪ ਨੂੰ ਅੱਜ ਦੇਖਦੇ ਹੈਗੇ ਆ? ਮੈਨੂੰ ਪਤਾ ਕੀ ਆ, I feel, Gurpreet, that the important factors in life is your health and your family. ਬਿਲਕੁਲ। ਉਹਨਾਂ ਤੋਂ ਬਿਨਾਂ ਹਨਾ ਬੰਦਾ ਅਧੂਰਾ ਆ। ਹਾਂਜੀ। ਤਾਂ ਜੇ ਉਹ ਨਾ ਹੋਵੇ ਹਨਾ, ਪੈਸਾ ਭਾਵੇਂ ਜਿੰਨਾ ਮਰਜ਼ੀ ਹੋ ਜਾਵੇ ਬੰਦੇ ਕੋ, ਪਰ ਉਹ ਬੰਦਾ ਲੋਨਲੀ ਆ। ਸੋ ਹੈਲਥ ਤੋਂ ਬਿਨਾਂ ਬੰਦਾ ਕੁਛ ਲਾਲਾ ਰਿਸਟ੍ਰਿਕਸ਼ਨਸ ਆ ਜਾਂਦੇ ਆ ਜੇ ਹੈਲਥ ਨਾ ਸਹੀ ਹੋਵੇ। ਤਾਂ ਫੈਮਿਲੀ ਤੋਂ ਬਿਨਾਂ ਉਹ ਸਪੋਰਟ ਸਿਸਟਮ ਨਹੀਂ ਹੈਗੀ। ਹਾਂਜੀ। ਸੋ ਮੈਨੂੰ ਸਕਸੈਸ ਇਹ ਆ ਕਿ ਹਾਂ ਮੇਰੇ ਨਾਲ ਮੇਰੀ ਫੈਮਿਲੀ ਹੋਵੇ, ਮੇਰੀ ਹੈਲਥ ਹੋਵੇ, ਤਾਂ ਸਕਸੈਸ ਤਾਂ ਆਪੇ ਆ ਜਾਣੀ ਆ। ਕੰਮ ਕਰੋ, ਮਿਹਨਤ ਕਰੋ। ਬਿਲਕੁਲ। ਸਕਸੈਸ ਇਹੀ ਆ ਕਿ ਹਾਂ if you set yourself goals and you've achieved them, then you've been successful at what you've done. That's great. ਬਿਲਕੁਲ। And that changes. Of course, that's true. But ਏਦਾਂ ਹੁੰਦਾ ਹੈ ਕਿ of course you face some very tough time, ਹੈ ਨਾ? But there still might be some myths out there which you would like to bust, you know, ਕਿ ਏਦਾਂ ਨਹੀਂ ਹੁੰਦਾ, ਇਹ ਏਦਾਂ ਹੁੰਦਾ, because you have faced it yourself first hand. So if you can talk about like that, ਕਿ ਲੋਕਾਂ ਨੂੰ ਕੁਛ ਗਲਤ ਫਹਿਮੀ ਹੈਗੀ, there's some, you know, misconceptions out there, and you would really like to tell them, no, it's not that way you do it. ਸਿਰਫ ਸਾਡੇ ਲੋਕਾਂ 'ਚ ਨਹੀਂ ਗੁਰਪ੍ਰੀਤ, ਪਰ ਸਾਰਿਆਂ 'ਚ ਜਿੱਦਾਂ ਜਿਹੜੇ ਵੂਮਨਸ ਹੁੰਦੇ ਆ ਨਾ, women, ਉਹਨਾਂ ਨੂੰ ਇਹ ਲੱਗਦਾ ਆ ਕਿ I've got to get my studies done first. Then I've got to be career focused. ਤਾਂ ਫਿਰ ਬਾਅਦ ਚੋਂ ਦੇਖਾਂਗੇ family. You know, then I'll think about getting married, having children. ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਇਹ ਚੀਜ਼ਾਂ ਪਹਿਲੋਂ ਕਰਨ ਲੱਗ ਪਏ, especially this younger generation, ਉਹਨਾਂ ਨੂੰ ਇਹ ਲੱਗਦਾ ਹੈ ਕਿ ਹਨਾ ਇਹ ਆ steps success ਨੂੰ, ਹਨਾ? ਤਾਂ ਗੁਰਪ੍ਰੀਤ ਮੇਰੇ ਐਕਸਪੀਰੀਅੰਸ 'ਚ ਕਈ ਲੋਕ ਆ ਜਿਹੜੇ lawyers ਬਣਦੇ ਆ, ਤਾਂ ਉਹ ਆਪਣੇ ਆਪ ਨਾਲ ਸਮਝੌਤਾ ਕਰ ਲੈਂਦੇ ਆ ਕਿ ਜੇ ਮੈਂ ਹਨਾ ਸਕਸੈਸਫੁਲ ਲਾਇਰ ਬਣਨਾ ਆ ਤਾਂ ਕੰਪਨੀ ਦੇ ਵਿੱਚ ਕਿਤੇ ਪਹੁੰਚਣਾ ਆ, then I can't have children at this age, ਹਨਾ? ਤਾਂ ਉਹਨੇ ਹਨਾ ਮੇਰੇ ਕਰੀਅਰ 'ਚ ਜਿੱਦਾਂ ਲਾ ਲਾ obstacle ਬਣ ਜਾਣਾ ਆ। It's gonna push me back and people perceive that to be the nature. ਤਾਂ ਇਹ ਸਮਝੌਤਾ ਕਰ ਲੈਂਦੇ ਆ। ਆਪਾਂ ਇਸ ਦੁਨੀਆ 'ਚ ਇੱਕ ਵਾਰੀ ਆਉਣਾ ਆ, ਹਨਾ? ਕਈ ਚੀਜ਼ਾਂ ਲੋਕਾਂ ਨੂੰ ਇੰਪੋਰਟੈਂਟ ਆ, ਕਈਆਂ ਨੂੰ ਨਹੀਂ, ਪਰ ਮੈਂ ਇਹ ਗੱਲ ਕਹਿੰਦੀ ਆ ਕਿ ਦੋਨੋਂ ਚੀਜ਼ ਅਚੀਵੇਬਲ ਹੈਗੇ ਆ ਜੇ ਤੁਸੀਂ ਐਫਰਟ ਪਾਓ ਤਾਂ ਮਿਹਨਤ ਕਰੋ। ਉਹ ਇਹ ਨਹੀਂ ਹੁੰਦਾ ਕਿ ਜਜਮੈਂਟ ਹੁੰਦਾ ਕਿ ਹਾਂ ਇਸ ਦੇ ਨਿਆਣਾ ਹੋ ਗਿਆ ਤਾਂ ਇਹਨੂੰ ਆ ਬੰਦਾ ਹੈ ਇਹਨੂੰ ਗਾਂ ਪੁਸ਼ ਕਰਦੀ ਹੈ। ਇਸ ਵਰਲਡ ਦੇ ਵਿੱਚ ਮੈਨੂੰ ਇੰਨਾ ਪਤਾ ਆ, ਜਿੰਨੀ ਵਾਰੀ ਮੈਂ ਆਈ ਆ ਹਨਾ ਆਪਦੇ ਕਰੀਅਰ ਦੇ ਵਿੱਚ, you've got to prove yourself to be better than anybody on that same path. Whether it's a woman, whether it's a man, whoever, you've got to actually, it's all on your credentials. Not about time. कि हाँ मैं इत्थे 4 साल ते ना पहलो आई सी or later आई हाँ. It's all about what you can bring. And it's giving that overview to any business to actually open their eyes and say, actually, no, this is the right person for that role. Yeah, that's true. And is there any advice, or maybe if I put it in this way, the worst advice which you would like people to stop giving? Hajé nahi sahi time. That's my advice. Everybody says nahi hajé nahi sahi time, saal tak dekhange do, kadi nahi sahi time auna. Hana? I always think the best people who are thrown in the deep end come out stronger. ਕਰਕੇ ਉਹ ਚੈਲੰਜਸ ਫੇਸ ਕਰਦੇ ਆ, ਹਨਾ? that builds with experience. ਜਿਹਨੂੰ ਹਨਾ ਸਮੂਥ ਸੇਲਿੰਗ ਰਾਈਡ ਮਿਲਿਆ ਆ ਤਾਂ ਕਦੀ ਚੈਲੰਜ ਨਹੀਂ ਫੇਸ ਕਰਤੀ, ਉਹ ਡੈਗਦੇ ਵੀ ਇਦਾਂ ਹੀ ਆ। That's true. ਤਾਂ ਤੁਸੀਂ ਇਹ ਸਾਰੇ ਜਿਹੜੇ ਲੈਸਨ ਹੈਗੇ ਨੇ, how are you passing them on as a mother to your daughters? ਤੁਹਾਡੇ ਨਿਆਣਿਆਂ 'ਚ, you know, your son's too young right now, but your daughters have grown up. To see, you know, by just being yourself and living that life on a daily basis, ਫਿਰ ਵੀ ਤੁਸੀਂ ਕਾਫੀ ਲੈਸਨਸ ਹੁੰਦੇ ਨੇ ਜਿਹੜੇ knowingly or unknowingly ਤੁਸੀਂ ਆਪਣੇ ਬੱਚਿਆਂ ਨੂੰ ਸਿਖਾ ਦਿੰਦੇ ਆ. So how are you passing all this experience and knowledge to your daughters?
So, you know, maybe I'm being a bit biased, but they have the opportunity to see me daily. है ना? ਤਾਂ ਬੰਦਾ ਜਦੋਂ ਕਿਸੇ ਨਾਲ ਰਹਿੰਦਾ ਆ ਫਿਰ ਸਿੱਖਦਾ ਤਾਂ ਜ਼ਰੂਰ ਆ, ਹੈ ਨਾ? On a serious note, but you know, ਮੈਂ ਆਪਦੇ ਨਿਆਣਿਆਂ ਨੂੰ ਜ਼ਰੂਰ ਜਿਹੜੀਆਂ ਮੱਤਾਂ ਮੈਨੂੰ ਮਿਲੀਆਂ ਆ ਮੇਰੇ ਪੇਰੈਂਟਸ ਤੋਂ, ਮੇਰੇ ਗ੍ਰੈਂਡ ਪੇਰੈਂਟਸ ਤੋਂ, ਉਹੀ ਮੈਂ ਚਾਹੁੰਦੀ ਹਾਂ ਕਿ ਉਹੀ ਵੈਲਿਊਜ਼ ਮੇਰੇ ਨਿਆਣੇ ਲੈ ਕੇ ਜਾਣ, ਹੈ ਨਾ? ਤਾਂ ਰਿਸਪੈਕਟ, ਟਰਸਟ, they're quite key, है ना? And if I want them to be successful more than me, you know, I want people, my children to absolutely flourish in this world, है ना? So again, just teaching them that nothing's going to come easy in life, and pushing them that extra mile, because you need to give them that encouragement to push those boundaries and explore what they're able to do. And that's how I really help my children throughout their progress as well. And my children, you know, they're my life. Family is number one in anything to me. And they know that mum's not just going to give in. They've got to, you know, they have to do the cleaning, the washing and things for going shopping on the Saturday and if they want certain things. I don't provide it all there for them ready, है ना? ਉਹਨਾਂ ਨੂੰ ਪਤਾ ਹੈ ਕਿ ਕੰਮ ਕਰਕੇ ਹੀ ਆ. My eldest daughter, she's 16, she's just finished school, started college, and she's wanting to get a part-time job. So I feel that I'm already instilling those values. That actually, if you want anything nice in life, you've got to work for it. So, you know, she's on that journey. But study is important. So it's keeping that right balance of giving them that freedom, but then saying, well, this is your time to invest in this. Yes, definitely. And if we talk about, you know, them being aware and connected to their roots, तो तुसी किद्दां उन्हां नूं, you know, maybe let's say पंजाबी language होए कि साडी अपनी language आ, ਜਾਂ ਫਿਰ ਸਾਡਾ ਵਿਰਸਾ ਹੈਗਾ, ਜਾਂ ਫਿਰ ਸਿੱਖੀ ਬਾਰੇ, ਗੁਰਬਾਣੀ ਬਾਰੇ ਤੁਸੀਂ ਕਿੱਦਾਂ ਉਹਨਾਂ ਨੂੰ ਜੋੜ ਕੇ ਰੱਖਦੇ ਹੈਗੇ ਆ? ਕਿਉਂਕਿ ਇਸ ਕੰਟਰੀ ਦੇ ਵਿੱਚ ਹੈ ਨਾ ਕਿ ਜਦੋਂ ਸਾਰੇ ਹੀ ਇੰਗਲਿਸ਼ 'ਚ ਗੱਲ ਕਰ ਰਹੇ ਹੈਗੇ ਆ, ਕਿੰਨਾ ਜ਼ਰੂਰੀ ਆ ਕਿ ਸਾਡੇ ਬੱਚੇ ਜਾਣਨ ਕਿ ਇਹ ਸਾਡੀ ਰੂਟਸ ਕਿਹੜੀਆਂ ਨੇ, ਕਿ ਸਾਡਾ ਆਪਣੀ ਆਈਡੈਂਟਿਟੀ ਜਿਹੜੀ ਆ ਉਸ ਤੋਂ ਕਨੈਕਟਡ ਰਹਿਣਾ ਕਿੰਨਾ ਇੰਪੋਰਟੈਂਟ ਆ। ਸੋ ਮੇਰੇ ਹਸਬੈਂਡ ਇੰਡੀਆ ਦੇ ਬੌਰਨ ਆ, ਤਾਂ ਮਮ ਡੈਡ ਵੀ ਇੰਡੀਆ ਤੋਂ ਹੀ ਆਏ ਸੀਗੇ, ਮੈਂ ਇੱਥੇ ਦੀ ਬੌਰਨ ਆ। ਪਰ ਸਾਨੂੰ ਬਹੁਤ ਜ਼ਰੂਰੀ ਆ ਕਿ ਸਾਡੇ ਨਿਆਣਿਆਂ ਨੂੰ ਸਾਡੀ ਹਿਸਟਰੀ ਬਾਰੇ, ਸਾਡੇ ਕਲਚਰ ਬਾਰੇ ਪਤਾ ਹੋਵੇ। ਤਾਂ ਅਸੀਂ ਜਦੋਂ ਛੋਟੇ ਹੁੰਦੇ ਆ ਅਸੀਂ ਬਸ ਘਰੇ ਵੀ ਪੰਜਾਬੀ ਬੋਲਦੇ ਆ। ਅਸੀਂ ਕਹਿੰਦੇ ਸਕੂਲਾਂ 'ਚ ਸਿੱਖ ਲੈਣਾ ਇੰਗਲਿਸ਼, ਬਾਹਰ ਬੋਲੋ ਆਪਦੇ ਫਰੈਂਡਾਂ ਨਾਲ ਇੰਗਲਿਸ਼, ਪਰ ਜਿਹੜੀ ਘਰ ਦੀ ਜ਼ਰੂਰਤ ਆ ਹੈ ਨਾ ਉਹ ਘਰੇ ਹੀ ਆਉਣੀ ਆ। ਇੱਕ ਅਸੀਂ ਜਿਹੜੇ ਟਾਊਨ 'ਚ ਰਹਿੰਦੇ ਆ, ਸਾਡੇ ਲਾਗੇ ਗੁਰਦੁਆਰਾ ਹੈ ਨਹੀਂ, ਲਾਗੇ ਹੈਗਾ ਆ ਬ੍ਰੈਡਫੋਰਡ, ਅੱਧਾ ਘੰਟਾ ਲੱਗ ਜਾਂਦਾ ਜਾਣ ਨੂੰ। ਸੋ ਓਬਵੀਅਸਲੀ ਉਹ ਸਾਡੇ ਡੋਰ ਸਟੈਪ ਤੇ ਨਹੀਂ ਹੈਗਾ। ਫਿਰ ਸਾਡੇ ਲਈ ਉਹ ਜ਼ਿਆਦਾ ਇੰਪੋਰਟੈਂਟ ਬਣ ਗਿਆ ਕਿ ਹਾਂ ਨਹੀਂ ਅਸੀਂ ਆਪਦੇ ਨਿਆਣਿਆਂ ਨੂੰ ਕਹਿਣਾ ਘਰੇ ਪੰਜਾਬੀ ਬੋਲੋ। ਫਿਰ ਕਈ ਵਾਰੀ ਨਿਆਣੇ ਕਰ ਲੈਂਦੇ ਆ, ਓ ਮਮ ਵੇਅਰਸ ਮਾਈ ਬੈਗ ਔਰ ਸਮਥਿੰਗ, ਫਿਰ ਅਸੀਂ ਕਹਿਣਾ ਸਾਨੂੰ ਸੁਣਿਆ ਨਹੀਂ ਕੀ ਕਿਹਾ ਹੈ ਨਾ, ਉਹਨਾਂ ਨੂੰ ਫੇਰ ਕਹਿਣਾ ਰਿਪੀਟ ਕਰੋ, ਫਿਰ ਉਹਨਾਂ ਨੂੰ ਪਤਾ ਲੱਗਾ ਓ ਨਹੀਂ ਹੁਣ ਪੰਜਾਬੀ ਬੋਲਣੀ ਸੀਗੀ ਹੈ ਨਾ, ਇੱਦਾਂ ਹੋ ਜਾਂਦਾ ਆ। ਇੱਕ ਸਾਡੇ ਜਿੱਦਾਂ ਮੇਰੇ ਹਸਬੈਂਡ ਦੇ ਮਮ ਡੈਡ ਇੰਡੀਆ 'ਚ ਆ, ਅਸੀਂ ਰੈਗੂਲਰਲੀ ਇੰਡੀਆ ਜਾਂਦੇ ਆ। ਉਹਨਾਂ ਨੂੰ ਪਤਾ ਲੱਗਦਾ ਆ ਕਿ ਹਾਂ ਨਹੀਂ ਕਿੱਥੇ ਇੱਥੇ ਡੈਡੀ ਬੌਰਨ ਹੋਇਆ ਸੀਗਾ, ਇੱਥੇ ਡੈਡੀ ਸਕੂਲੇ ਗਿਆ ਸੀਗਾ, ਆਹ ਕਲਚਰ ਆ, ਲੈ ਕੇ ਜਾਂਦੇ ਆ, ਸਾਰੇ ਗੁਰਦੁਆਰਿਆਂ ਨੂੰ ਜਾਂਦੇ ਆ। ਅਸੀਂ ਜਦੋਂ ਵੀ ਇੰਡੀਆ ਜਾਂਦੇ ਅਸੀਂ ਟਰਾਈ ਕਰਦੇ ਕਿ ਹਾਂ ਜਿਹੜਾ ਕੋਈ ਪਾਰਟ ਨਹੀਂ ਦੇਖਿਆ ਇੰਡੀਆ ਦਾ ਉੱਧਰ ਨੂੰ ਜਾਈਏ, ਉੱਥੇ ਦੇ ਗੁਰਦੁਆਰੇ ਦੇਖੀਏ, ਇਹੀ ਹੁੰਦਾ ਆ। ਦੈਟਸ ਗ੍ਰੇਟ ਕਿ ਤੁਸੀਂ ਇੰਨਾ ਐਫਰਟ ਲੈ ਰਹੇ ਹੈਗੇ ਆ, ਦੈਟ ਯੂ ਈਵਨ ਰੀਅਲਾਈਜ਼ ਕਿ ਇੰਪੋਰਟੈਂਟ ਹੈਗਾ। ਕਿਉਂਕਿ ਅਸੀਂ ਦੇਖਦੇ ਹਾਂ ਕਾਫੀ ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਇੱਦਾਂ ਲੱਗਦਾ ਕਿ ਇੱਥੇ ਕਿਹੜੇ ਲੋੜ ਹੈਗੀ ਆ, ਇੱਥੇ ਤਾਂ ਸਾਰੇ ਇੰਗਲਿਸ਼ ਬੋਲਦੇ ਨੇ, ਤਾਂ ਦੇਰ ਇਜ਼ ਨੋਟ ਮਚ ਨੀਡ। ਲੋੜ ਭਾਵੇਂ ਬਾਹਰ ਨਾ ਹੋਏ, ਪਰ ਜਿਹੜੀ ਲੋੜ ਆਪਣੇ ਆਪ 'ਚ ਹੈਗੀ ਉਹ ਤਾਂ ਬਾਅਦ 'ਚ ਹੀ ਪਤਾ ਲੱਗਦੀ ਆ ਕਿ ਜਦੋਂ ਉਹ ਲੈਂਗੁਏਜ ਲੋਸਟ ਹੋ ਜਾਂਦੀ ਹੈ ਘਰ 'ਚੋਂ, ਹੈ ਨਾ, ਫਿਰ ਪਤਾ ਲੱਗਦਾ। ਮੇਰੇ ਹਸਬੈਂਡ ਓਬਵੀਅਸਲੀ ਮੈਂ ਤੁਹਾਨੂੰ ਦੱਸਿਆ ਇੰਡੀਆ ਦੇ ਬੌਰਨ ਆ, ਪਰ ਉਹਨੂੰ ਸ਼ੌਂਕ ਆ ਗਾਉਣ ਦਾ। ਤਾਂ ਉਹ ਜਾਂਦਾ ਆ ਜਿੱਦਾਂ ਇੱਥੇ ਸਿੱਖਣ ਜਾਂਦਾ ਆ, ਤਾਂ ਕਈ ਮੁੰਡੇ ਉਹਦੇ ਕਲਾਸ 'ਚ ਆ, ਉਹ ਉਹਨੂੰ ਫੋਨ ਲਾਓਗੇ ਕਿ ਇਹ ਵਰਡ ਦਾ ਪ੍ਰੋਨਾਊਂਸੀਏਸ਼ਨ ਕਿੱਦਾਂ ਆ ਕਿ ਸਹੀ ਹੋਵੇ। ਫਿਰ ਸਾਡਾ ਨਿੱਕਾ ਆਰਵ ਹੋ ਗਿਆ ਸੀਗਾ, ਉਹ 1.5 ਸਾਲ ਦਾ ਆ ਹੁਣ,
ਤਾਂ ਮੇਰੇ ਹਸਬੈਂਡ ਦਾ ਇਹੀ ਆ ਕਿ ਆਰਵ ਨੂੰ ਠੇਠ ਪੰਜਾਬੀ ਆਉਣੀ ਚਾਹੀਦੀ ਆ ਬਸ ਇਹ ਹੈ ਨਾ ਕਹਿੰਦਾ ਇਹਨੂੰ ਆਉਣੀ ਚਾਹੀਦੀ ਆ ਇਹ ਬੋਲੇ ਜਿੱਦਾਂ ਮੈਂ ਬੋਲਦਾ ਆ ਕਈ ਵਾਰੀ ਸਾਨੂੰ ਵੀ ਮੇਰੇ ਹਸਬੈਂਡ ਕਰੈਕਟ ਕਰਦਾ ਆ ਫੇਰ ਵੀ ਪਤਾ ਕੀ ਆ ਜਦੋਂ ਅਸੀਂ ਛੋਟੇ ਹੁੰਦੇ ਸੀ ਮਮ ਨੂੰ ਹਨਾ ਕਈ ਰਿਸ਼ਤੇਦਾਰਾਂ ਨੇ ਕਹਿਣਾ ਹੈਰਾਨ ਹੋਣਾ ਕਹਿਣਾ ਤੁਸੀਂ ਗੋਰਿਆਂ ਦੇ ਟੌਨ ਦੇ ਵਿੱਚ ਰਹਿ ਕੇ ਤੇਰੇ ਨਿਆਣੇ ਪੰਜਾਬੀ ਬਹੁਤ ਸੋਹਣਾ ਬੋਲਦੇ ਆ ਹਨਾ ਇਦਾਂ ਹੁੰਦੀ ਆ ਤਾਂ ਮੈਂ ਕਹਿੰਦਾ ਮਮ ਇਦਾਂ ਕਾਲੀ ਪੁੱਛਦੇ ਆ ਕਹਿੰਦੀ ਉਹਨਾਂ ਨੂੰ ਲੱਗਦਾ ਕਿ ਤੁਸੀਂ ਗੋਰਿਆਂ 'ਚ ਰਹਿੰਦੇ ਕਿ ਤੁਸੀਂ ਬਸ ਇੰਗਲਿਸ਼ ਹੀ ਬੋਲਦੇ ਹੋਣੇ ਆ ਕਿ ਕਈ ਲੋਕ ਆਪਣੇ ਹੈਗੇ ਆ ਜਿਹੜੇ ਆਪਣੇ ਟੌਨਾਂ 'ਚ ਰਹਿੰਦੇ ਜਿੱਥੇ ਆਪਣੇ ਬੰਦੇ ਹੈਗੇ ਆ ਤਾਂ ਫੇਰ ਵੀ ਉਹਨਾਂ ਦੇ ਨਿਆਣਿਆਂ ਨੂੰ ਕਲੀਅਰਲੀ ਪੰਜਾਬੀ ਨਹੀਂ ਬੋਲਣੀ ਆਉਂਦੀ ਬਿਲਕੁਲ ਸੋ ਅਸੀਂ ਦੇਖਦੇ ਹਾਂ ਸੋ ਇਸ ਗੱਲ ਦਾ ਬਹੁਤ ਇੰਪੋਰਟੈਂਸ ਪਹਿਲੋਂ ਤੋਂ ਹੀ ਆ ਸਾਨੂੰ ਸੋ ਇਹੀ ਚਾਹੁੰਦੇ ਆ ਕਿ ਹਾਂ ਨਹੀਂ ਲੁੱਕ ਆਪਣਾ ਕਲਚਰ ਹੈਗਾ ਆ ਹਨਾ ਤਾਂ ਇਹ ਟ੍ਰੈਡੀਸ਼ਨਸ ਆਪਾਂ ਰੱਖਾਂਗੇ ਤਾਂ ਰਹੂਗੇ ਬਿਲਕੁਲ ਹਨਾ ਕਿਉਂਕਿ ਜਦੋਂ ਇਹ ਨਾ ਗ੍ਰੈਜੂਅਲੀ ਲੂਜ਼ ਹੋਣੀ ਸ਼ੁਰੂ ਹੋ ਜਾਂਦੀਆਂ ਇੱਦਾਂ ਦੀ ਗੱਲਾਂ ਕਿ ਸਾਨੂੰ ਅੱਜ ਨਹੀਂ ਪਤਾ ਲੱਗਣਾ ਦਾ ਵੀ ਲੂਜ਼ਿੰਗ ਆਊਟ ਔਨ ਸਮਥਿੰਗ ਫਿਰ ਜਦੋਂ ਬਾਅਦ ਟਾਈਮ ਹੋ ਜਾਂਦਾ ਉਦੋਂ ਪਤਾ ਲੱਗਦਾ ਹੈਗਾ ਸਪੈਸ਼ਲੀ ਬਿਕਾਜ਼ ਪੈਰੈਂਟਸ ਬਿਕਮ ਐਗਜ਼ਾਮਪਲਸ ਜੇ ਤੁਸੀਂ ਆਪਸ 'ਚ ਨਹੀਂ ਪੰਜਾਬੀ 'ਚ ਗੱਲ ਕਰਨੀ ਤਾਂ ਬੱਚੇ ਵੀ ਨਹੀਂ ਕਰਦੇ ਆਫ ਕੋਰਸ ਯੂਰ ਸਨ ਹੈਜ਼ ਯੋਰ ਡਾਟਰਸ ਹਿਸ ਸਿਸਟਰਸ ਟੂ ਫੋਲੋ ਸਟੈਪਿੰਸ ਤੁਸੀਂ ਆਪ ਵੀ ਤੁਹਾਡੇ ਵੀ 2 ਭਰਾ ਹੈਗੇ ਨੇ ਤੁਸੀਂ ਕਿੱਦਾਂ ਮਤਲਬ ਇਹ ਜਿਹੜਾ ਸਿਬਲਿੰਗ ਸਪੋਰਟ ਹੈਗਾ ਆ ਹਾਊ ਇੰਪੋਰਟੈਂਟ ਇਟ ਇਜ਼ ਇਨ ਯੋਰ ਵਿਊ ਬਹੁਤ ਇੰਪੋਰਟੈਂਟ ਆ ਹੁਣ ਨਿੱਕਾ ਆ ਉਹ ਮੇਰੀਆਂ ਕੁੜੀਆਂ ਹੁਣ ਵੱਡੀਆਂ ਆ ਪਰ ਉਹਨਾਂ ਨੂੰ ਏਦਾਂ ਹਨਾ ਪਿਆਰ ਕਰਦੇ ਆ ਨਿੱਕੇ ਨੂੰ ਕਿ ਜਿੱਦਾਂ ਉਹਨਾਂ ਦਾ ਹੀ ਨਿੱਕਾ ਬੱਚਾ ਹੁੰਦਾ ਉਹਨਾਂ ਦਾ ਹੀ ਆ ਲਾ ਲਓ ਪਰ ਲਰਨ ਇੰਨਾ ਕਰਦੇ ਆ ਜਿੰਨੇ ਐਡਵਾਂਸ ਹੈ ਆਪਣੇ ਬੱਚੇ ਹੋ ਗਏ ਆ ਅਸੀਂ ਨਹੀਂ ਇੰਨੇ ਐਡਵਾਂਸ ਸੀਗੇ ਇਸ ਏਜ ਤੇ ਪਰ ਇਹ ਬਸ ਪਤਾ ਕੀ ਆ ਉਹੀ ਹੋ ਜਾਂਦਾ ਆ ਨਿਆਣੇ ਹੋਊਗੇ ਇੱਕ ਰੂਮ 'ਚ ਤਾਂ ਇੱਕ ਦੂਜੇ ਤੋਂ ਸਿੱਖਦੇ ਆ ਜਿੰਨੇ ਜ਼ਿਆਦਾ ਬੰਦੇ ਹੋਗੇ ਉਨੇ ਲੋਕਾਂ ਕੋਲ ਸਿੱਖਣਾ ਆ ਤਾਂ ਜਿੰਨਾ ਛੋਟਾ ਬੱਚਾ ਹੁੰਦਾ ਉਨਾ ਹੀ ਉਹ ਜਿੱਦਾਂ ਲਾਲਾ ਤੇਜ਼ ਹੁੰਦਾ ਉਸ ਥਿੰਗਸ ਨੂੰ ਪਿਕ ਅਪ ਕਰਦਾ ਸੋ ਸਪੈਸ਼ਲੀ ਕਿ ਤੁਸੀਂ ਵੀ ਤੁਹਾਡੇ 2 ਭਰਾ ਸੀਗੇ ਤੁਸੀਂ ਵੀ ਕਾਫੀ ਕੁਝ ਸਿੱਖਿਆ ਹੋਣਾ ਹਾਂ ਨਹੀਂ ਬਹੁਤ ਕੁਝ ਅਸੀਂ ਛੋਟੇ ਹੁੰਦੇ ਪਤਾ ਕੀ ਆ ਜਿਹੜੇ ਸਿਚੁਏਸ਼ਨ 'ਚ ਅਸੀਂ ਸੀਗੇ ਸਾਨੂੰ ਹਨਾ ਬਹੁਤ ਛੇਤੀ ਗਰੋ ਅਪ ਹੋਣਾ ਪਿਆ ਹਨਾ ਤਾਂ ਅਸੀਂ ਇੱਕ ਦੂਜੇ ਨੂੰ ਬਹੁਤ ਸਪੋਰਟ ਵੀ ਕਰਨਾ ਪਿਆ ਤਾਂ ਹੀ ਤਾਂ ਹੁਣ ਅਸੀਂ ਇੰਨਾ ਕਲੋਜ਼ ਆ ਇੱਕ ਦੂਜੇ ਨਾਲ ਕਿ ਹਾਂ ਨਹੀਂ ਕੋਈ ਵੀ ਗੱਲ ਹੋਵੇ ਇੱਕ ਦੂਜੇ ਨਾਲ ਸ਼ੇਅਰ ਕਰਨੀ ਇਹੀ ਹੁੰਦਾ ਹੈ ਕਿ ਪ੍ਰੋਬਲਮ ਸ਼ੇਅਰ ਕਹਿੰਦੇ ਹੁੰਦੇ ਆ ਪ੍ਰੋਬਲਮ ਹਾਲਵਡ ਹਨਾ ਤਾਂ ਇਹ ਜ਼ਰੂਰੀ ਆ ਕਿ ਅਸੀਂ ਇੱਕ ਦੂਜੇ ਲਈ ਆਲ ਦ ਟਾਈਮ ਹੈਗੇ ਆ incredible journey ਵੀ ਰਹੀ ਹੈਗੀ ਆ ਤੁਹਾਡੀ so today what makes you most proud ਇਹੀ ਆ ਕਿ I've got a lovely family lovely husband my mom makes me the proudest of all ਜਿੰਨਾ ਕੁਛ ਮੇਰੇ ਮਮ ਨੇ ਕੀਤਾ ਆ there's no limits ਉਹਦੇ ਨਾਲ ਪਤਾ ਲੱਗਦਾ ਆ ਕਿ ਹਾਂ ਨਹੀਂ ਹਨਾ ਜਦੋਂ ਬੰਦਾ ਸੋਚਦਾ ਆ ਜਦੋਂ ਨਿਆਣਾ ਹੁੰਦਾ ਉਦੋਂ ਨਾ ਸਮਝ ਹੁੰਦਾ ਨਿਆਣਾ ਪਰ ਹੁਣ ਇਸ ਉਮਰ ਤੇ ਪਤਾ ਲੱਗਦਾ ਆ ਹਨਾ ਕਿ ਜੇ ਹੁਣ ਮੇਰੇ ਨਾਲ ਏਦਾਂ ਹੁੰਦੀ ਤਾਂ ਕਿੰਨਾ ਔਖਾ ਆ ਹਨਾ ਅਸੀਂ ਕਹਿੰਦੇ ਆ ਕਿ ਨਹੀਂ ਅਸੀਂ ਹਜੇ ਥੋੜੀ ਉਮਰ ਆ ਇਹੀ ਉਮਰ ਸੀਗੀ ਮਮ ਦੀ ਵੀ ਹਨਾ ਸਹੀ ਗੱਲ ਆ ਤਾਂ ਬਸ ਰੀਅਲਾਈਜ਼ ਆ ਜਾਂਦਾ ਆ ਕਿ ਕੀ ਇੰਪੋਰਟੈਂਟ ਆ ਬਿਲਕੁਲ ਪੂਨਮ Now ਅਸੀਂ ਤੁਹਾਡੇ ਨਾਲ ਥੋੜੇ questions ਤੁਹਾਨੂੰ ਮੈਂ ਪੁੱਛੂੰਗੀ if you can give me some answers so let's do this question round one book you loved reading if I'm being honest I don't read many books Anna but ਇੱਕ book ਸੀਗੀ Purple Rain that I read a while ago and it was about a woman and a strong woman and maybe that's why I enjoyed it because it just empowered women all maybe ਮੈਨੂੰ ਲੱਗਿਆ ਤੁਸੀਂ ਕਹਾਂਗੇ accountancy ਦੀ ਕੋਈ book ਮੇਰੀ favorite ਹੈਗੀ ਆ ਉਹ books ਨਹੀਂ ਹੋ ਜਾਂਦੀਆਂ ਹਨਾ ਉਹ text books ਹੋ ਜਾਂਦੀਆਂ ਹੈ ਜ਼ਿਆਦਾ one movie you have loved watching I'm laughing because I know when my brother's watching this he knows which film I'm going to say but Dilwale Dulhaniya Le Jayenge is my all-time favorite and I used to watch it on repeat constantly. I've got about like 7 copies and like my brother one night when I was younger I was watching it
and he came in and he smashed the cassette because he's like, you're not watching this again. And then I'm like, well, I've got another one here. You know, seriously, even I didn't expect you're going to say an Indian movie, especially Oh, Bollywood madya see. Yeah, see Bollywood madya. Yeah. I know, coming from India, I know what you're talking about. Yeah, so. That's great. And one character you can absolutely relate to. It's not much of a character, but I think, you know, my inspiration and my overall hero is my mum. Right. And, you know, my dad, I feel like I've been talking about my mum so much, but my dad was no less of a hero. Hanji. जिद्दां दा बंदा हो सके ना गुरप्रीत, कोई है नहीं. Dad is best. Dad है ना इन्ना खुश दिल बंदा सीगा, किसी दा कदी मारा नहीं सोचा, always helping others. सारे नू है ना यही चाहता सीगा कि मैं help करा, कि किसी नू औखा ना लगे, सारे नू खुश होके बना, कदी नहीं किसी ना गुस्से होना, है ना? बस mom, dad सब तो ज़्यादा important है. Oh, that's sweet. And if we talk about कोई book that character, या फिर character from movie, what's your favorite character you can relate to? I can't honestly, Gurpreet, manu koi oda nahi. Yeah, maybe Simran from DDLJ. My love story was not like the Kajal's. Okay, and if you could be anyone in this world, who would you be? Who would I be? Pata kiya, I'd be myself. I wouldn't want to be anybody else. Yeah, because your experience, only you get to live them. Yeah. Yeah. And what would be the name of your autobiography? Oh. Never give up. Oh. That's inspiring. That's great. That was amazing, Poonam. Before you leave, any advice to the young entrepreneurs out there, young women who are also looking out for a career just like you, you know, and who are struggling and probably thinking right now, no, I'm not going to make it, you know, probably this is not for me. Any advice? Of course, the whole interview, you know, coffee inspiration milni hegi, you know, apart from staying positive and, you know, all that things. Because everybody tells them that, no, just keep doing it. But any practical thing that you would like to tell them? I think that the practical thing I would say is do your research. Explore all avenues. Don't take the traditional routes. Right. If there is other routes available. You know, that's what I mean in terms of doing your research. But sometimes our youngsters just think after GCSEs it's A-levels, after A-levels it's university, and then you go on to do your specialisms. I think now this world is great. It gives you so much choice. And sometimes it can be simpler routes, and that's what I learned from my college days, that actually to be an accountant, going to university is maybe not the appropriate route. It is a route, but if you want to get there quicker and get qualified and save yourself a bit of money in the process, then there's other routes available. Of course, there are always ways to know the game better. You know, there's not just one way. There's always so many ways of doing it. And I don't mind if any of your listeners want to get in touch. I just had some generic questions. Definitely. It's having that help and support and guidance, and mentors of such, really. So I'm more than happy to, you know, answer a few questions. I'll pick up the phone, I'll speak with anybody. Ajkal jinni hai na tusi ek duje di help kar sakde ha. That helps really a lot in life. Definitely. To support each other, of course, that is all there is in life. And ਅਸੀਂ Poonam Kaur ਦੀ ਜਿਹੜੀ details ਹੈਗੇ ਨੇ ਸਾਡੇ Facebook page ਤੇ ਵੀ ਪਾएंਗੇ, ਤੁਸੀਂ ਇਹ interview ਦੁਬਾਰਾ ਵੀ ਦੇਖ ਸਕਦੇ ਹੈਗੇ YouTube ਦੇ ਉੱਤੇ. And as Poonam said, she is always available to answer any questions. ਤੁਸੀਂ ਸਾਡੇ studio 0121380150 ਤੇ ਵੀ call ਕਰਕੇ Poonam ਦੀ details ਸਾਡੇ ਤੋਂ ਲੈ ਸਕਦੇ ਆ. Poonam, it has been great speaking to you. Very inspiring story. Thank you. And you're such a fun person. I'm really happy to meet you today. Thank you so much, Gurpreet. Thank you. You're one of those people that I would like to stay friends with, you know, even after this interview. Definitely. Very honestly, you, you know, if you can't continue relationships, Bilkul.
What's the point? So to me, it's really important that we're able to help one another, and I'd love to stay in contact, Gurpreet. That's sweet. Definitely, guys, go Google Poonam Kaur, the Managing Director of FTS Director Services. And I hope you love watching this interview. Poonam Kaur ਸਾਡੇ ਨਾਲ ਸਿੱਖ ਚੈਨਲ ਦੇ ਨਾਲ ਹੋਰ ਵੀ ਲੌਂਗ ਟਰਮ ਵਾਸਤੇ ਕੰਮ ਕਰਨ ਇਦਾਂ ਦੀ ਅਸੀਂ ਹੋਪ ਕਰਦੇ ਹੈਗੇ ਆ ਤੁਹਾਨੂੰ ਦੁਬਾਰਾ ਮਿਲਾਂਗੇ ਇੱਕ ਨਏ ਗੈਸਟ ਦੇ ਨਾਲ ਇੱਕ ਨਏ ਇੰਟਰਵਿਊ ਦੇ ਨਾਲ till then keep watching ਸਿੱਖ ਚੈਨਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ